अस्सलाम वालेकुम। क्या हाल है? मैं उम्मीद करनी है तुसी ठीक हो। दे अज ना मैं नाश्ता बनाने लगी सर, तो मैं क्या अपने भैन भरावान कहावा कि मैं अज नाश्ता बना के अपने ना अम्मी के भैन भरावान देन लगी सर। तो मैं स्टार्ट करनी हाँ, तो अज मेरे भैन भरा वे फिर मैं ना रोटी बनाने की भी जाच है। असी सादे सारे लोग हाँ, सादा खाने हैं। ते मैं ना दो दिन हो गए सन, मेरी ना तबीयत नहीं सी ठीक, बुखार चढ़े आस ते मैं ना वीडियो अपलोड नहीं कर सकी। ते इंशाल्लाह अल्लाह ने हुण तंदरुस्ती दित्ती है मैनू, ते इंशाल्लाह हर रोज हुण अपने भैन भरावां नाल मिलन करनगियां मेरियां वीडियो नाल। कल ना साढ़े इतने हुई है बारिश, तो मैं भी सोचती सायद खाधे भी होने गुड़ आले पुड़े। तो कल मेरी तबीयत बड़ी खराब थी, तो पहला मैं सोचा पहला बना ली हाँ, तो फिर बुखार नहीं सी उतरता, तो फिर मैं क्या चलो ठीक होना फिर अपने भैन भावों ना शेयर करा दी, तो नाले बनावी भी। तो मैं हाथ न पकाने नहीं जाच, मैं ना बेली चकले ना पकानी हाँ। जो हाथ ना पकावा तो आस्ट्रेलिया का नक्शा बन जाता है। वैसे यह जेड़ा मेरा बेलना है ना, यह वावा काफी बेहतर है, वो आप ही घूमता रहता है। तो मेरिया जड़िया भैन मुश्किल पेश होंगी ना, वो इस तरीके का लैन इस तरीके का सही रहता, जिन्हें नहीं भी जाच ना उन्हें भी जाच आ जाती। वैसे मैं अपनी अम्मी नूं कहना चाहा मैनूं भी ना हाथ नाल जाच सिखाओ, मैं हाथ नाल पकावा करा। मैं किन्नी बार ट्राई की थी, नहीं पकती मेरे को। तब मैं तुम दसा दी कि मैं नाश्ते बेच ना आ भी की खाने जब अपने भैन भरावान भी की देनी है। माशाल्लाह मेरी रोटी तो सही पै गई है। मेरे ना हाथ बड़े सड़ते ने, मैं ना एक ना करनी हाँ चिमटे न।
ਰੋਟੀ ਤੇ ਮੇਰੀ ਹੋ ਗਈ ਹੈ ਤਿਆਰ। ਮੈਨੂੰ ਸਮਝ ਨਹੀਂ ਆਉਂਦੀ ਜਦੋਂ ਮੈਂ ਕਿਚਨ ਵਿੱਚ ਆ ਜਾਂਦੀ ਹਾਂ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਨਾ ਤੇ ਕੀ ਨਹੀਂ। ਮੈਂ ਦੋ ਤਿੰਨ ਦਫ਼ਾ ਆਪਣਾ ਹੱਥ ਵੀ ਸਾੜ ਬੈਠੀ ਅੱਗ ਤੇ ਮੈਨੂੰ ਮਜ਼ਾ ਆਉਂਦਾ ਪਕਾਉਣ ਦਾ। ਮੈਂ ਆਪਣੇ ਭੈਣ ਭਰਾਵਾਂ ਨੂੰ ਹਾਂ ਮੇਰੀ ਕਿੱਡੀ ਸੋਹਣੀ ਰੋਟੀ ਮੈਂ ਫਰਾਈ ਕਰ ਲਾ ਅੰਡਾ। ਮੈਂ ਨਾ ਜਦੋਂ ਵੀ ਬਣਾਉਂਦੀ ਹਾਂ ਨਾ ਤੇ ਮੇਰੇ ਕੋਲ ਨਾ ਖਿਲਰ ਜਾਂਦਾ। ਮੈਂ ਇੱਕ ਤਰੀਕਾ ਸੋਚਿਆ ਵੇ ਕਿ ਇਸ ਤਰੀਕੇ ਨਾਲ ਨਹੀਂ ਹੋ ਸਕਦਾ ਖਰਾਬ। ਬ੍ਰੈਂਡ ਲੱਗਦਾ ਜਿਵੇਂ ਸਾਰਾ ਟੁੱਟ ਗਿਆ ਆਂਦਾ। ਮੈਂ ਨਾ ਸੁੱਕਾ ਆਟਾ ਥੋੜਾ ਪਾਇਆ ਵੇ ਤੇ ਉਹਦੇ ਨਾਲ ਨਾ ਅੰਡਾ ਲੱਗਦਾ ਨਹੀਂ ਥੱਲੇ ਤਵੇ ਨਾਲ। ਦੇਖੋ ਹੁਣ ਇਹ ਵੀ ਇੱਜ਼ਤ ਰੱਖਦਾ ਤੇ ਨਹੀਂ ਰੱਖਦਾ। ਮੈਂ ਨਮਕ ਮਿਰਚ ਨਾ ਪਹਿਲੇ ਪਾਇਆ ਤੇ ਮੈਂ ਹੁਣ ਜਿੰਨੀ ਕਿਸੇ ਨੂੰ ਜ਼ਰੂਰਤ ਹੋਵੇ ਪਾ ਲੈਂਦਾ ਫਿਰ ਅਗਲਾ, ਕਿਉਂਕਿ ਇੰਨਾ ਨਮਕ ਨਹੀਂ ਖਾਣਾ ਚਾਹੀਦਾ। ਹੁਣ ਮੈਂ ਬਣਾ ਲਾ ਚਾਹ। ਮੈਂ ਨਾ ਦੁੱਧ ਉਬਾਲਣ ਵਾਸਤੇ ਰੱਖ ਦਿੱਤਾ, ਪਹਿਲੇ ਦੁੱਧ ਉਬਾਲ ਕੇ ਹੈ ਤੇ ਫਿਰ ਚੀਨੀ ਪੱਤੀ। ਤੇ ਕਿਉਂਕਿ ਸਾਡੇ ਨਾ ਕਿਚਨ ਦੇ ਸਾਹਮਣੇ ਪਹਿਲੇ ਸੂਰਜ ਨਾ ਸਾਹਮਣੇ ਚੜਦਾ ਤੇ ਤੁਹਾਨੂੰ ਰੋਸ਼ਨੀ ਪੈਂਦੀ ਦਿਸਦੀ ਹੋਏਦੀ ਕਿ ਸੂਰਜ ਤਲੂ ਹੋ ਗਏ ਆ ਤੇ ਮੇਰਾ ਦੁੱਧ ਉਬਾਲ ਹੋ ਚੱਲਿਆ ਤੇ ਫਿਰ ਮੈਂ ਚੀਨੀ ਪੱਤੀ ਪਾਉਂਦੀ ਹਾਂ। ਦੂਜਿਆਂ ਨੂੰ ਮੈਂ ਨਾ ਲੈ ਆਵਾਂ, ਮੇਰਾ ਇੰਤਜ਼ਾਰ ਕਰੋ। ਮਾਸ਼ਾਅੱਲਾ ਕਿਉਂ ਨਹੀਂ ਲੋਕ ਆਂਦੇ ਨੇ ਕਿ ਇਨਸਾਨ ਮਜ਼ਦੂਰ ਤੋਂ ਕੰਮ ਨਹੀਂ ਕਰ ਸਕਦਾ, ਇੰਜੇ ਹੋਵੇ ਰੋਣੇ ਧੋਣੇ। ਇਹ ਮੈਨੂੰ ਨੀ ਅੱਛੇ ਪਸੰਦ ਨਹੀਂ ਹੈ ਕਿ ਲੋਕਾਂ ਦੇ ਇੰਟਰਵਿਊ ਲੈਣ ਜਾਂਦੇ ਨੇ ਕਿ ਆਉਂਦੇ ਨੇ ਹੋਏ ਹੋਏ ਕਿੰਨਾ ਮਜਬੂਰ ਹੈ। ਇਸ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ। ਅਗਲੇ ਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ, ਉਹਨਾਂ ਨੂੰ ਆਖਣਾ ਚਾਹੀਦਾ ਆਪਣੇ ਕੰਮ ਖੁਦ ਕਰੋ ਕਿ ਤੁਹਾਨੂੰ ਪਤਾ ਲੱਗੇ ਕਿ ਕਿਸ ਤਰੀਕੇ ਨਾਲ ਜ਼ਿੰਦਗੀ ਗੁਜ਼ਾਰੀ ਜਾ ਸਕਦੀ ਹੈ। ਕਿ ਅਗਲੇ ਇਨਸਾਨ ਨੂੰ ਮਜ਼ਦੂਰ ਨੂੰ ਪਤਾ ਲੱਗੇ ਕਿ ਬਈ ਮੈਂ ਕਰ ਸਕਦਾ ਵਾਂ, ਅਗਲੇ ਦੀ ਹੌਸਲਾ ਅਫਜ਼ਾਈ ਕਰਨ ਦੇ ਬਜਾਏ ਕਿ ਲੋਕ ਉਹਨਾਂ ਦਾ ਦਿਲ ਦੁਖਾ ਲੈਂਦੇ ਨੇ।
तेरे वास्ते असीं ऐ करांगे ऐ करांगे, उन्हां दी हिम्मत बनो। जदों हिम्मत बनोगे ना तो खुद बहुत ही अपना काम करना शुरू हो जाते। वह भी लोग अगर ऐ ना समझ दे कि असीं सिर्फ चार पाई ते रह सकने आ कर सकने आ, असीं उन्हां नूं भी दिल दे विच आवे कि असीं कर सकने आ। जे इंसान कोई अगला कराने वाला होवे ते हुण मेरे चलो मेरे वाल साहब ने इन्ना मेरे ते मेरी मां ने इन्नी मेहनत की है शुरू तो मैंने इस नहीं ना दौरान रखे, क्यों मैं बचपन में भी ऐसा रही हाँ कि जिमें बच्चे नॉर्मल होंगे ने कि उस तरीके ना मैं खेलना फिर शाम को आके मार खानी बहुत ज्यादा मैं खाधी। जो मेरे वाल साहब ने लजनत नसीब करे ना वो जो मैं शाम को आँदी सा ना तो सर रोटी पहले तो खानी पहले ना छोटे सारी ऐसा कोई छे सत्त साल की तो मारते सन चिमटिया के नाल मैं तो तू सर्दी इस तरीके की होंगी सी कि मैं बयान नहीं कर सकती कि तू धुंद पैंती वाल साहब ने आखना चलो वड़ जाओ तो ना कद रोटी लगनी तो मैं ना अब्बा जी मैं पहला रोटी दे दौ तो फिर मैं नावगी उन्हें आखना ना पहले तो ना तो फिर तो मेरा दूध उबाल पे हों तो फिर बाद गल करने है। ਤੁਸੀਂ ਆਖੋ ਦੇ ਕਿ ਵਾਲਾ ਸਾਹਿਬ ਇਹਦੇ ਹੋਰੇ ਜ਼ੁਲਮ ਕਰਦੇ ਸਰ ਕਿਉਂਕਿ ਗਲਤੀ ਮੇਰੀ ਹੁੰਦੀ ਸੀ। ਮੈਂ ਜਦੋਂ ਜਾਣਾ ਮਿੱਟੀ ਦੇ ਵਿੱਚ ਰਿਬੜ ਕੇ ਆ ਜਾਣਾ ਤੇ ਮੇਰੇ ਵਾਲਾ ਸਾਹਿਬ ਨੂੰ ਨਾ ਸਫਾਈ ਬਹੁਤ ਪਸੰਦ ਸੀ ਤੇ ਮੈਂ ਵੀ ਉਹਨਾਂ ਤੋਂ ਥੋੜੀ ਥੋੜੀ ਐਕਟਿੰਗ ਜੂ ਜੂ ਮੇਰਾ ਦਿਮਾਗ ਸਹੀ ਹੁੰਦਾ ਗਿਆ। ਮੈਂ ਥੋੜੇ ਥੋੜੇ ਸਾਲ ਵਧੇ ਗਏ ਮੇਰੀ ਵੀ ਹੋਸ਼ ਵੀ ਨਾਂਦੀ ਗਈ ਤੇ ਫਿਰ ਮੈਂ ਉਹਨਾਂ ਦੀ ਨਾ ਆਦਤਾਂ ਅਪਣਾਉਣੀਆਂ ਸ਼ੁਰੂ ਕਰ ਦਿੱਤੀਆਂ। ਮੈਂ ਮੇਰੇ ਭੈਣਾਂ ਭਰਾ ਮੇਰੇ ਅੱਲਾ ਮਾਫ਼ੀ ਦੇਵੇ ਮੇਰੇ ਅੱਜ ਤੱਕ ਵਾਲਾ ਸਾਹਿਬ ਨੇ ਮੇਰੇ 'ਤੇ ਜ਼ੁਲਮ ਨਹੀਂ ਕੀਤਾ। ਉਹ ਵੀ ਮੇਰੀ ਤਰਬੀਅਤ ਅੱਛੀ ਕਰਨ ਵਾਸਤੇ ਨਾ ਕਿ ਮੈਨੂੰ ਮਾਰਦੇ ਸਨ ਹੋਰ ਗੱਲ ਕੋਈ ਨਹੀਂ ਸੀ ਤੇ ਅੱਲਾਹ ਦਾ ਅੱਲਾਹ ਨਾਲ ਜੰਨਤ ਨਸੀਬ ਕਰੇ ਮੇਰੇ ਵਾਲਾ ਸਾਹਿਬ ਐਸੇ ਸਨ ਉਹਨਾਂ ਮੇਰੀ। ਮੈਂ ਫਿਰ ਕਦੀ ਕਿਸੇ ਵੀਡੀਓ 'ਚ ਗੱਲ ਸੁਣਾਵਾਂਗੀ ਆਪਣੀ ਕਿ ਆਪਣੇ ਵਾਲਾ ਸਾਹਿਬ ਨਾਲ ਮੇਰਾ ਕਿੰਨਾ ਪਿਆਰ ਸੀ ਜਾਂ ਵਾਲਾ ਸਾਹਿਬ ਮੇਰੇ ਨਾਲ ਕਿੰਨਾ ਕਰਦੇ ਸਨ ਕਿ ਜਿਸ ਦਿਨ ਫਾਰਗ ਮੈਂ ਬੈਠੀ ਹੋਈ ਇਨਸ਼ਾਅੱਲਾ ਸ਼ੇਅਰ ਕਰਾਂਗੀ ਮੈਂ ਆਪਣੇ ਵਾਲਾ ਸਾਹਿਬ ਦਾ ਵੀ ਪਿਆਰ। ਤੇ ਸਾਡਾ ਦੋ ਦੋ ਬਾਇਲ ਹੋ ਗਿਆ ਅੱਜ ਮੈਂ ਜੋ ਕੁਛ ਵੀ ਆ ਨਾ ਆਪਣੇ ਵਾਲਾ ਸਾਹਿਬ ਦੀ ਬਦੌਲਤ ਨਾਲ ਆ ਕਿਉਂਕਿ ਉਹ ਮੈਨੂੰ ਤਰੀਕਾ ਕਰਨਾ ਨਾ ਮੇਰੇ ਵਾਲਾ ਸਾਹਿਬ ਸਨ ਕੁੱਕ ਤੇ ਅੱਜ ਉਹਨਾਂ ਨਾਲ ਨਾ ਸਹਾਇਆ ਦੇ ਤੇ ਮੈਂ ਕਿਸੇ ਕੰਮ ਦੀ ਨਹੀਂ ਸਾਂ। ਉਹ ਫਿਰ ਜਿਹੜਾ ਕੰਮ ਕਰਦੇ ਸਨ ਉਹ ਪਿੱਕ ਕਰਦੀ ਸਾਂ ਦਿਮਾਗ ਦੇ ਵਿੱਚ ਕੀ ਕਰਦੇ ਨੇ ਫਿਰ ਤੁਹਾਨੂੰ ਪਤਾ ਵੀ ਹੈ ਕਿ ਆਂਦੇ ਨੇ ਕੁੱਕ ਦੀ ਬੇਟੀ ਕੁੱਕ ਹੀ ਹੁੰਦੀ ਹੈ। ਤੇ ਹੁਣ ਮੈਂ ਇਸ ਵੀਡੀਓ ਨਾਲ ਅਲਵਿਦਾ ਲੈਂਦੀ ਹਾਂ। ਅਗਰ ਮੇਰੀ ਵੀਡੀਓ ਪਸੰਦ ਆਈ ਹੋਵੇ ਲਾਈਕ ਕਰੋ ਸ਼ੇਅਰ ਕਰੋ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੀਆਂ ਤਮਾਮ ਵੀਡੀਓ ਤਮਾਮ ਯੂਜ਼ਰ ਤੱਕ ਪਹੁੰਚ ਸਕਣ ਤੇ ਤਾਂ ਕਿ ਇੰਜ ਹਰ ਮੇਰੇ ਵਰਗਾ ਬੰਦਾ ਉੱਠ ਕੇ ਸੁਬਹਾ ਸੁਬਹਾ ਆਪਣੇ ਭੈਣ ਭਰਾਵਾਂ ਨਾਲ ਆਪਣੇ ਮਾਂ ਪਿਓ ਨੂੰ ਸੁੱਖ ਦੇ ਸਕੇ ਤਾਂ ਕਿ ਇਹ ਨਾ ਸੋਚੇ ਕਿ ਮੈਂ ਮਾਜ਼ੂਰ ਹਾਂ ਮੈਂ ਕੁਛ ਨਹੀਂ ਕਰ ਸਕਦਾ ਕਿ ਮੈਨੂੰ ਕੋਈ ਤੇਰੇ ਦਾ ਤੇ ਮੈਂ ਖਾਵਾਂਗਾ ਨਹੀਂ। ਅੱਲਾਹ ਪਾਕ ਹਰ ਕਿਸੇ ਨੂੰ ਮੇਰੇ ਵਰਗੀ ਹਿੰਮਤ ਦੇਵੇ ਹੌਸਲਾ ਦੇਵੇ ਕਿ ਜਿਵੇਂ ਮੈਂ ਹਾਲਾਤਾਂ ਦੇ ਸਾਹਮਣਾ ਕੀਤਾ ਹੈ ਨਾ ਅੱਲਾਹ ਪਾਕ ਹਰ ਕਿਸੇ ਨੂੰ ਕਰਨ ਦੀ ਤੌਫੀਕ ਅਤਾ ਫਰਮਾਏ। ਸ਼ੁਕਰੀਆ।